सलफास खा ली है ठीक है हरजोत ना के मुंडे होर ना सेट हो गई है ठीक है मनिंदर मनिंदर स्वागत है दोस्तों तुहाडा अपना सांझा पंजाब टीवी ते मैं हां भुपिंदर सिंह सज्जन। एक होर मामला बहुत ही ज़्यादा भखिया होया कल तो लैके अज तक लगातार चर्चा हो रही है। मसले होर बड़े ने पंजाब दे और आम लोगों दे साडे समाज दे पर वह जोड़े मसले है ज्यों दे त्यों बरकरार है पर इदा दे मामले आ जाते हैं जोड़े बड़ी छोटी पद्धर के होंगे आ पर उन्हां दे उपर गल करनी बड़ी जरूरी होंदी है और मैं वेखदा कि उन्हां मामले की चर्चा जिस तरीके नाल होंदी है उस चर्चा का मकसद ਇਹ ਨਹੀਂ ਨਜ਼ਰ ਆਉਂਦਾ ਹੈ ਪਿਆ ਵੀ ਉਹਦੇ ਵਿੱਚੋਂ ਕੁਝ ਚੰਗਾ ਕੱਢਣਾ ਚਾਹੁੰਦੇ ਆ ਜਾਂ ਉਹਦੇ 'ਤੇ ਚਰਚਾ ਇਸ ਕਰਕੇ ਕੀਤੀ ਜਾ ਰਹੀ ਹੈ ਵੀ ਉਹਨਾਂ ਮਸਲਿਆਂ ਦਾ ਕੋਈ ਹੱਲ ਕੱਢਿਆ ਜਾਵੇ ਢੁਕਵਾਂ। ਮਸਲਾ ਕੀ ਹੈਗਾ, ਇੱਕ ਨੌਜਵਾਨ ਮੁੰਡਾ ਹੈਗਾ, ਸਰਦਾਰ ਮੁੰਡਾ, ਸਭ ਸੂਰਤ ਹੈਗਾ, ਸਿਰ ਦੇ ਉੱਪਰ ਪੱਗ ਵੀ ਬੰਨਦਾ ਹੈਗਾ ਔਰ ਪੰਜਾਬ ਦੀ ਹੀ ਧਰਤੀ ਦਾ ਜੰਮਪਲ ਹੈਗਾ, ਇੱਥੋਂ ਹੀ ਇੱਥੋਂ ਦਾ ਹੀ ਰਹਿਣ ਵਾਲਾ ਹੈਗਾ, ਦੀਪ ਮਠਾੜੂ ਕਰਕੇ ਹੈਗਾ। ਉਹ ਦੱਸਿਆ ਜਾ ਰਿਹਾ ਵੀ ਟਿਕਟੋਕ ਸਟਾਰ ਹੈਗਾ, ਉਹ ਟਿਕਟੋਕ ਸਟਾਰ ਜਿਹੜੇ ਆ ਵੀ ਉਹ ਟਿਕਟੋਕ ਦੇ ਉੱਪਰ ਜਾ ਕੇ ਕਰਦੇ ਕੀ ਹੈਗੇ ਆ ਆਪਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈਗਾ। ਜੋ ਮੁੰਡੇ ਕੁੜੀਆਂ ਟਿਕਟੋਕ ਦੇ ਉੱਪਰ ਜਾ ਕੇ ਕਰਦੇ ਹੈਗੇ ਆ ਉਦਾਂ ਦੀਆਂ ਹਰਕਤਾਂ ਉਹ ਨੌਜਵਾਨ ਕਰਦਾ ਸੀਗਾ ਔਰ ਉਹਨੇ ਉਹਦੇ ਵਿੱਚ ਆਪਣੇ ਮਾਤਾ ਅਤੇ ਪਿਤਾ ਜੀ ਨੂੰ ਵੀ ਸ਼ਾਮਿਲ ਕੀਤਾ ਹੋਇਆ ਸੀਗਾ। ਮੈਂ ਹੁਣ ਆ ਜਦੋਂ ਗੱਲਬਾਤ ਕਰਨ ਲੱਗਾ ਤਾਂ ਮੈਨੂੰ ਪਹਿਲਾਂ ਨਹੀਂ ਸੀ ਪਤਾ, ਮੈਂ ਆ ਗੱਲਬਾਤ ਕਰਨ ਤੋਂ ਪਹਿਲਾਂ ਉਹਦੀ ਟਿਕਟੋਕ ਜਾਂ ਉਹਦਾ ਹੋਰ ਸਾਰਾ ਅਗਲਾ ਪਿਛਲਾ ਜਿਹੜਾ ਸੀਗਾ ਉਹ ਕੀ ਕਰਦਾ ਹੈਗਾ ਵੀ ਉਹ ਮੈਂ ਸਾਰਾ ਖੰਗਾਲਿਆ ਜਦੋਂ ਤਾਂ ਫਿਰ ਮੈਨੂੰ ਇਹ ਪਤਾ ਲੱਗਾ ਕਿ ਉਹਦੇ ਪਿਤਾ ਜੀ ਵੀ ਸਾਬਤ ਸੂਰਤ ਨੇ ਔਰ ਚੰਗੀ ਸੋਹਣੀ ਦਿੱਖ ਹੈਗੀ ਆ ਔਰ ਜਿਹੜੇ ਉਹਦੇ ਮੰਮੀ ਹੈਗੇ ਆ ਵੀ ਉਹ ਮੰਮੀ ਅਤੇ ਡੈਡੀ ਦੋਨਾਂ ਨੂੰ ਵੀ ਅਸੀਂ ਆਰੇ ਲਾਇਆ ਹੋਇਆ ਸੀਗਾ ਵੀ ਤੇਰਾ ਸੂਟ ਬੂਟੀਆਂ ਵਾਲਾ ਬਾਪੂ ਕਹਿੰਦਾ ਉਹ ਵੀ ਅੱਗੇ ਉਹ ਕਹੀ ਜਾਂਦੀ ਵੀ ਤੂੰ ਮੁੱਛਾਂ ਕਿੱਥੋਂ ਸੈੱਟ ਕਰਾਈਆਂ ਵੀ ਇੱਦਾਂ ਦੇ ਕੋਈ ਗਾਣੇ ਗੁਣੇ ਜਿਹੇ ਹੈਗੇ ਜਿਹੜੇ ਪੰਜਾਬੀ। ਸੋ ਉਹਨਾਂ ਦੇ ਉੱਪਰ ਉਹ ਟਿਕਟੋਕ ਦੇ ਉੱਪਰ ਵੀਡੀਓ ਬਣਾਉਂਦੇ ਹੈਗੇ ਆ। ਹੁਣ ਟਿਕਟੋਕ ਦੇ ਉੱਪਰ ਵੀਡੀਓ ਬਣਾਉਂਦੇ ਜਿਹੜੇ ਉਹਨਾਂ ਦਾ ਮਕਸਦ ਕੀ ਹੈਗਾ, ਸੁਨੇਹਾ ਦੇਣਾ ਸਮਾਜ ਨੂੰ ਜਾਂ ਪੈਸੇ ਕਮਾਉਣਾ ਜਾਂ ਸ਼ੋਹਰਤ ਹਾਸਲ ਕਰਨੀ ਵੀ ਲੋਕਾਂ ਦੇ ਵਿੱਚ ਸਾਡਾ ਨਾਂ ਬਣੇ ਵੀ ਹਾਂ ਵੀ ਇਸ ਨਾਂ ਦਾ ਕੋਈ ਮੁੰਡਾ ਫਲਾਣੇ ਪਿੰਡ ਵਿੱਚ ਰਹਿੰਦਾ ਹੈਗਾ। ਸੋ ਇਹ ਮਕਸਦ ਹੈਗਾ ਆ, ਕੋਈ ਲੋਕਾਂ ਨੂੰ ਚੰਗਾ ਸੁਨੇਹਾ ਦੇਣਾ ਜਾਂ ਕੋਈ ਸੇਵਾ ਕਰਨੀ ਆ, ਇੱਦਾਂ ਦੀ ਗੱਲਬਾਤ ਤਾਂ ਕੋਈ ਬਹੁਤ ਘੱਟ ਹੈਗੀ ਆ ਟਿਕਟੋਕ ਦੇ ਉੱਪਰ ਜਾਂ ਹੋਰ ਜਿਹੜੇ ਇਹ ਪਲੇਟਫਾਰਮ ਬਣੇ ਹੋਏ ਆ ਉਹਨਾਂ ਦੇ ਉੱਪਰ ਜਾ ਕੇ ਕੁਝ ਲੋਕ ਹੈਗੇ ਨੇ ਜਿਹੜੇ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਕਰਦੇ ਆ ਪਰ ਜ਼ਿਆਦਾਤਰ ਜਿਹੜਾ ਹੈਗਾ ਮਾੜਾ ਵਹਿਣ ਹੀ ਹੈਗਾ। ਸੋ ਉੱਦਾਂ ਦੇ ਵਹਿਣ ਦੇ ਵਿੱਚ ਹੀ ਉਹ ਨੌਜਵਾਨ ਜਿਹੜਾ ਸੀਗਾ ਉਹ ਵਹਿ ਰਿਹਾ ਸੀਗਾ। ਹੁਣ ਗੱਲ ਕਰਦੇ ਹਾਂ ਵੀ ਉਹਨੇ ਕੀਤਾ ਕੀ ਆ, ਇੱਕ ਕੁੜੀ ਦੇ ਚੱਕਰ ਦੇ ਵਿੱਚ ਜਿਹੜੀ ਉਹਦੇ ਮੁਤਾਬਕ ਸ਼ਿਕਾਗੋ ਰਹਿੰਦੀ ਆ, ਜਲੰਧਰ ਦੀ ਰਹਿਣ ਵਾਲੀ ਆ, ਅਤੇ ਉਹ ਕਹਿੰਦਾ ਵੀ ਮੈਂ ਉਹਦੇ ਚੱਕਰ ਦੇ ਵਿੱਚ ਸਲਫਾਸ ਖਾ ਲਈ ਆ ਵੀ ਮੇਰੇ ਨਾਲ ਕਾਫੀ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਕਰਦੀ ਸੀ, ਮੇਰੇ ਨਾਲ ਚੈਟ ਕਰਦੀ ਸੀਗੀ, ਹੁਣ ਉਹ ਬਾਹਰ ਜਾ ਕੇ ਕੋਈ ਹੋਰ ਮੁੰਡਾ ਹੈਗਾ ਵੀ ਉਹਦੇ ਨਾਲ ਲਾਪੀ ਗੱਲਬਾਤ ਕਰਨ, ਮੈਂ ਉਹਨੂੰ ਪੁੱਛਿਆ ਵੀ ਇਹ ਮੁੰਡਾ ਕੌਣ ਵਾ ਅਤੇ ਉਹ ਕਹਿਣ ਲੱਗੀ ਇਹ ਲੱਗੀ ਵੀ ਇਹ ਮੇਰਾ ਭਰਾ ਬਣਿਆ ਹੋਇਆ ਆ। ਫਿਰ ਮੈਂ ਉਹਦੀ ਸਨੈਪਚੈਟ ਚੈੱਕ ਕੀਤੀ, ਉੱਥੋਂ ਜਾ ਕੇ ਮੈਨੂੰ ਫਿਰ ਪਤਾ ਲੱਗਾ ਵੀ ਉਹ ਭਰਾ ਭਰੂ ਕੋਈ ਨਹੀਂ ਹੈਗਾ, ਉਹਨੇ ਉਹਦੇ ਨਾਲ ਕੋਈ ਦੋਸਤੀ ਕਰ ਲਈ ਆ ਅਤੇ ਹੁਣ ਉਹ ਮੇਰੇ ਮੈਸੇਜ ਵੀ ਰਿਪਲਾਈ ਨਹੀਂ ਕਰਦੀ ਹੈਗੀ ਅਤੇ ਮੇਰਾ ਫੋਨ ਵੀ ਅਟੈਂਡ ਨਹੀਂ ਕਰਦੀ। ਚਲੋ ਇਹ ਮੁੰਡੇ ਨੂੰ ਝੋਰਾ ਲੱਗ ਗਿਆ ਇਸ ਗੱਲ ਦਾ ਅਤੇ ਇਸ ਚੱਕਰ ਦੇ ਵਿੱਚ ਉਹਨੇ ਗਮ ਦੇ ਵਿੱਚ ਜਿੱਦਾਂ ਕਹਿ ਲਓ ਭਈ ਸਲਫਾਸ ਖਾ ਲਈ। ਇਹ ਸਾਰੀ ਜਿਹੜੀ ਕਹਾਣੀ ਹੈਗੀ ਆ। ਹੁਣ ਉਦੋਂ ਅੱਗੇ ਕੱਲ੍ਹ ਤੋਂ ਲੈ ਕੇ ਅੱਜ ਤੱਕ ਚਰਚਾ ਸਾਡੇ ਲੋਕਾਂ ਵੱਲੋਂ ਸਾਡੇ ਸਾਰਿਆਂ ਵੱਲੋਂ ਮੀਡੀਆ ਵੱਲੋਂ ਵੀ ਕੀ ਕੀਤੀ ਜਾ ਰਹੀ ਆ, ਸੋਸ਼ਲ ਮੀਡੀਆ 'ਤੇ ਵੀ ਚਰਚਾ ਹੋ ਰਹੀ ਆ। ਇਹ ਮੈਂ ਇੱਕ ਕਿਸੇ ਦੀ ਗੱਲ ਕੋਈ ਪੋਸਟ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਵੀ ਜੇ ਇਹ ਜਿਹੜਾ ਮੁੰਡਾ ਹੈਗਾ ਵੀ ਸਲਫਾਸ ਇਹਨੇ ਖਾਧੀ ਹੈ ਵੀ ਜੇ ਇਹ ਸਲਫਾਸ ਖਾਧੀ ਹੋਣ ਕਰਕੇ ਬਚ ਗਿਆ ਤਾਂ ਉੱਦਾਂ ਹੀ ਇਹਦਾ ਗਲਾ ਘੁੱਟ ਕੇ ਅਤੇ ਇਹਨੂੰ ਮਾਰ ਦਿਓ ਅਤੇ ਇਹਦੇ ਮਾਂ ਬਾਪ ਨੂੰ ਵੀ ਚੰਗੀ ਤਰ੍ਹਾਂ ਉਹਨਾਂ ਦੀ ਖਿੱਚੋ ਤਾਣ ਕਰੋ, ਕਿਉਂ ਭਲਾ ਮਾਰ ਦਿਓ। ਇਸ ਕਰਕੇ ਵੀ ਇਸ ਚਵਲ ਨੇ ਆਹ ਕੀਤਾ ਕੀ ਹੈਗਾ, ਚਵਲ ਲਫ਼ਜ਼ ਵਰਤੇ ਜਾ ਰਹੇ ਆ, ਸਾਰਾ ਕੁਛ ਇੱਦਾਂ ਵਰਤਿਆ ਜਾ ਰਿਹਾ। ਸੋ ਗੁੱਸਾ ਤਾਂ ਆਉਂਦਾ ਹੀ ਹੈਗਾ, ਹਰ ਇੱਕ ਨੂੰ ਗੁੱਸਾ ਆਉਂਦਾ ਹੈਗਾ ਵੀ ਸਾਬ ਸੂਰਤ ਬੰਦਾ ਉਦੋਂ ਪੰਜਾਬ ਦੀ ਧਰਤੀ ਦਾ ਹੈਗਾ। ਹੁਣ ਗੱਲ ਜਿਹੜੀ ਹੈਗੀ ਆ, ਮੈਂ ਤੁਹਾਡੇ ਨਾਲ ਖਾਸ ਜਿਹੜੀ ਗੱਲਬਾਤ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ, ਉਹ ਇੱਕ ਬਾਕੀ ਸਾਰਿਆਂ ਤੋਂ ਹਟ ਕੇ ਆ। ਹੁਣ ਜਿੰਨੇ ਵੀ ਨਿਊਜ਼ ਚੈਨਲ ਵਾਲੇ ਉਹਦੇ ਨਾਲ ਗੱਲਬਾਤ ਕਰਨ ਵਾਸਤੇ ਗਏ ਹੈਗੇ ਆ, ਤੁਸੀਂ ਇੱਕ ਗੱਲ ਨੋਟ ਕੀਤੀ ਹੋਊਗੀ, ਮੈਂ ਵੀ ਨੋਟ ਕੀਤੀ ਆ, ਉਹ ਗੱਲ ਇਹ ਆ ਮੁੰਡਾ ਹਾਲੇ ਵੀ ਇੱਦਾਂ ਦੀ ਗੱਲੀ ਕਰੀ ਜਾ ਰਿਹਾ ਹੈਗਾ ਵੀ ਮੈਨੂੰ ਬਹੁਤ ਗਮ ਲੱਗਿਆ ਔਰ ਇੱਦਾਂ ਰੋਈ ਜਾਂਦਾ ਜਿਹੜਾ ਵੀ ਚੈਨਲ ਵਾਲਾ ਜਾਂਦਾ ਹੈਗਾ। ਮੈਂ ਉਹ ਕੁੜੀ ਨਾਲ ਗੱਲ ਕਰਦਾ ਸੀਗਾ, ਉਹ ਮੇਰੇ ਨਾਲ ਉਹਦੀ ਕਹਾਣੀ ਸੀਗੀ ਜੀ, ਉਹ ਮੈਂ ਮੇਰੇ ਨਾਲ ਗੱਪਾਂ ਮਾਰਦੀ ਸੀਗੀ ਅਤੇ ਮੈਂ ਮੇਰੇ ਨਾਲ ਉਹਨੇ ਵਿਆਹ ਦਾ ਵਾਅਦਾ ਵੀ ਕੀਤਾ ਸੀਗਾ ਅਤੇ ਮੈਂ ਉਹਨੂੰ ਫੋਨ ਲਾਉਂਦਾ ਫੋਨ ਨਹੀਂ ਚੱਕਦੇ, ਮੈਸੇਜ ਵੀ ਛੱਡੇ, ਉਹ ਮੈਸੇਜ ਦੇ ਰਿਪਲਾਈ ਨਹੀਂ ਕਰਦੀ। ਮੈਂ ਉਹਦੇ ਬਾਪੂ ਨੂੰ ਫੋਨ ਵੀ ਲਾਇਆ ਜਲੰਧਰ, ਉਹਦੇ ਬਾਪੂ ਨੇ ਫਿਰ ਉੱਥੇ ਕੱਟ ਬੀਪ ਜੀ ਲਾਉਂਦੇ ਆ ਚੈਨਲ ਵਾਲੇ, ਸ਼ਾਇਦ ਗਾਲ ਕੱਢੀ ਹੋਊਗੀ ਬਾਪੂ ਨੇ ਮੇਰੇ ਵੀ ਤੂੰ ਕਾਹਨੂੰ ਫੋਨ ਕਰਦਾ ਮੈਨੂੰ, ਹੈ ਨਾ। ਸੋ ਹੈ ਇੱਦਾਂ ਦੀ ਗੱਲ ਕਰੀ ਜਾਂਦਾ ਮੁੰਡਾ ਹੱਲੇ ਵੀ ਇੱਦਾਂ ਰੋ ਰੋ ਕੇ ਪਿੱਟ ਪਿੱਟ ਕੇ ਇੱਦਾਂ ਦੀ ਗੱਲ ਕਰੀ ਜਾਂਦਾ ਔਰ ਜਦੋਂ ਮੀਡੀਆ ਵਾਲੇ ਉਸ ਨੌਜਵਾਨ ਮੁੰਡੇ ਦੇ ਮੰਮੀ ਅਤੇ ਡੈਡੀ ਦੇ ਨਾਲ ਗੱਲ ਕਰਦੇ ਆ, ਮਾਤਾ ਪਿਤਾ ਨਾਲ ਗੱਲ ਕਰਦੇ ਆ, ਉਹ ਵੀ ਅੱਗੋਂ ਇੱਦਾਂ ਰੋਈ ਜਾਂਦੇ ਆ, ਮੰਮੀ ਵੀ ਰੋਈ ਜਾਂਦੇ ਆ, ਬਾਪੂ ਵੀ ਰੋਈ ਜਾਂਦਾ, ਮੇਰਾ ਪੁੱਤ ਸਾਡਾ ਪੁੱਤ, ਮਤਲਬ ਮੈਂ
ਤੁਸੀਂ ਨੋਟ ਕੀਤੀ ਹੋਊਗੀ ਗੱਲ, ਮੈਂ ਵੀ ਨੋਟ ਕੀਤੀ। ਨੋਟ ਗੱਲ ਕਰਨ ਵਾਲੀ ਇਹ ਆ ਬਈ ਉਹਨਾਂ ਨੂੰ ਜਿੱਦਾਂ ਨਾ ਇਸ ਗੱਲ ਦਾ ਝੌਰਾ ਜ਼ਿਆਦਾ ਲੱਗਾ ਹੋਇਆ ਬਈ ਮੁੰਡਾ ਸਾਡਾ ਜਿਹੜੀ ਕੁੜੀ ਅਮਰੀਕਾ ਸ਼ਿਕਾਗੋ ਰਹਿੰਦੀ ਆ ਵੀ ਉਹਦੇ ਨਾਲ ਗੱਲਬਾਤ ਕਰਦਾ ਸੀਗਾ ਅਤੇ ਉਹਦੇ ਨਾਲ ਇਹਦਾ ਵਿਆਹ ਹੋ ਜਾਣਾ ਸੀਗਾ। ਮੈਨੂੰ ਜੋ ਜਜਮੈਂਟ ਹੁੰਦੀ ਆ ਵੀ ਉਹਨਾਂ ਨੂੰ ਇਸ ਗੱਲ ਦਾ ਜ਼ਿਆਦਾ ਝੌਰਾ ਆ ਵੀ ਅਮਰੀਕਾ ਵਾਲੀ ਕੁੜੀ, ਸ਼ਿਕਾਗੋ ਵਾਲੀ ਕੁੜੀ, ਇੱਦਾਂ ਬਾਹਰ ਵਾਲੀ ਕੁੜੀ, ਮਤਲਬ ਉਹਨਾਂ ਦੀ ਕਿਸੇ ਗੱਲ ਦੇ ਵਿੱਚੋਂ ਇਹ ਝਲਕ ਨਹੀਂ ਮਿਲਦੀ ਹੈਗੀ, ਨਾ ਇੱਦਾਂ ਦਾ ਕੋਈ ਲਫ਼ਜ਼ ਮੈਂ ਸੁਣਿਆ ਹਾਲੇ ਤੱਕ ਭਾਈ ਸਾਡੇ ਮੁੰਡੇ ਦਾ ਦਿਮਾਗ ਖਰਾਬ ਆ ਵੀ ਤੂੰ ਕਿਹੜੇ ਪੰਗਿਆਂ ਦੇ ਵਿੱਚ ਪਿਆ ਹੈਗਾ, ਵੀ ਤੇਰੀ ਉਮਰ ਕੀ ਹੈਗੀ ਆ ਕਾਕਾ। ਉਹ ਆਪ ਰੋਈ ਜਾਣ ਡਿਆ, ਮੈਂ ਹੈਰਾਨ ਹੋਣ ਡਿਆ, ਮਾਂ ਬਾਪ ਆਪ, ਮੰਮੀ ਕਹਿੰਦੀ ਵੀ ਇਹ ਡਰਮ ਦੇ ਵਿੱਚੋਂ ਚੱਕ ਕੇ ਨੇ ਸਲਫਾਸ ਅਤੇ ਸਲਫਾਸ ਦੀ ਗੋਲੀ ਇਹਨੇ ਨਿਗਲ ਲਈ। ਹੱਦ ਹੋ ਗਈ, ਕਮਾਲ ਦੀ ਗੱਲ ਹੋ ਗਈ ਹੈ ਨਾ। ਵੀ ਤੁਸੀਂ ਮਾੜਾ ਮੋਟਾ ਤਾਂ ਆਖੋ ਵੀ ਕਾਕਾ ਤੂੰ ਕਿਹੜੇ ਕੰਮਾਂ 'ਚ ਪਿਆ ਆ, ਉਮਰ ਤੇਰੀ ਕਿਹੜੀ ਹੈਗੀ ਆ, ਤੇਰੇ ਪੜ੍ਹਾਈ ਦੀ ਤੇਰੀ ਉਮਰ ਵਾ, ਤੇਰੇ ਕੋਈ ਕੰਮ ਕਾਰ ਕਰਨ ਦੀ ਉਮਰ ਵਾ, ਵੀ ਤੂੰ ਕੁੜੀਆਂ ਦੇ ਪਿੱਛੇ ਲੱਗ ਕੇ ਤੂੰ ਸਲਫਾਸ ਖਾਣ ਡਿਆ। ਅੱਛਾ ਤੁਸੀਂ ਮੈਨੂੰ ਦੱਸੋ ਪੰਜਾਬ ਦੀ ਧਰਤੀ 'ਤੇ ਕਿੰਨੇ ਕੁ ਮਾਂ ਬਾਪ ਹੈਗੇ, ਆਪਣੇ ਘਰਾਂ ਵੱਲੇ ਝਾਤ ਮਾਰ ਕੇ ਦੇਖ ਲਓ। ਆਪਾਂ ਸਾਰੇ ਜਾਣੇ, ਹੁਣ ਸਾਡੇ ਜਿਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈਗਾ ਮੁੰਡੇ ਦੇ ਉੱਪਰ, ਮੁੰਡੇ ਨੇ ਕੁੜੀ ਦੇ ਪਿਆਰ ਦੇ ਵਿੱਚ ਇੱਦਾਂ, ਆਪਾਂ ਸਾਰੇ ਜਾਣੇ ਉਸ ਉਮਰ ਦੇ ਵਿੱਚੋਂ ਲੰਘ ਕੇ ਆਏ ਹਾਂ, ਠੀਕ ਹੈ ਜੀ। ਵੈਸੇ ਮੈਂ ਤੁਹਾਡੇ ਨਾਲ ਵੈਸੇ ਗੱਲ ਕਰਦਾ, ਕੋਈ ਇਸ ਗੱਲ ਨੂੰ ਇਉਂ ਨਾ ਲਵੇ, ਆਪਾਂ ਸਾਰੇ ਜਾਣੇ, ਕਿਉਂਕਿ ਆਪਾਂ ਬਾਣੀ ਵੀ ਜਦੋਂ ਪੜ੍ਹਦੇ ਹਾਂ ਤਾਂ ਗੁਰੂ ਸਾਹਿਬ ਜੀ ਵੀ ਕਹਿੰਦੇ ਆ ਭਈ ਪੰਕਜ ਮੋਹ ਪੱਗ ਨਹੀਂ ਚੱਲ ਹੈ। ਇਹ ਜਿਹੜਾ ਮੋਹ ਦਾ ਚਿੱਕੜ ਹੈਗਾ, ਮੋਹ ਭਾਵੇਂ ਕਿਸੇ ਕੁੜੀ ਨਾਲ ਹੋ ਗਿਆ, ਭਾਵੇਂ ਆਪਣੀ ਮਾਂ ਨਾਲ ਹੋ ਗਿਆ, ਭਾਵੇਂ ਮਾਂ ਨੂੰ ਪੁੱਤ ਨਾਲ ਹੋ ਗਿਆ, ਪਤੀ ਨੂੰ ਪਤਨੀ ਦੇ ਨਾਲ ਹੋ ਗਿਆ, ਦੋਸਤਾਂ ਨੂੰ ਦੋਸਤਾਂ ਦੇ ਨਾਲ ਮੋਹ ਹੋ ਗਿਆ, ਘਰ ਦੇ ਨਾਲ ਹੀ ਮੋਹ ਹੋ ਜਾਂਦਾ ਹੈਗਾ ਕਈ ਵਾਰੀ, ਜਿੱਥੇ ਆਪਾਂ ਰਹਿੰਦੇ ਹਾਂ ਨਾ ਉਸ ਘਰ ਦੇ ਨਾਲ ਮੋਹ ਹੋ ਜਾਂਦਾ ਹੈਗਾ। ਆਪਾਂ ਹੁਣ ਆ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਚੈਨਲ ਦੇ ਜ਼ਰੀਏ, ਚੈਨਲ ਦੇ ਨਾਲ ਹੀ ਕਈ ਵਾਰੀ ਮੋਹ ਹੋ ਜਾਂਦਾ, ਚੈਨਲ ਤੋਂ ਲਾਂਭੇ ਹੋਣਾ ਪੈ ਜਾਵੇ, ਫੇਸਬੁੱਕ ਨਾਲ ਮੋਹ ਹੋ ਜਾਂਦਾ, ਫੇਰ ਫੋਨ ਦੇ ਨਾਲ ਹੀ ਮੋਹ ਹੋ ਜਾਂਦਾ, ਜਦੋਂ ਫਿਰ ਉਹ ਤੋਂ ਕਿਤੇ ਲਾਂਭੇ ਹੋਣਾ ਪੈ ਜਾਵੇ ਫਿਰ ਬੰਦੇ ਨੂੰ ਤਕਲੀਫ ਹੁੰਦੀ ਹੈ ਕਈ ਵਾਰੀ, ਹਰ ਇੱਕ ਦੇ ਨਾਲ ਹੁੰਦਾ ਹੈਗਾ ਇਹ ਸਾਰਾ ਕੁਛ। ਚਲੋ ਉਹ ਨੌਜਵਾਨ ਜਿਹੜਾ ਹੈਗਾ ਉਸ ਉਮਰ ਦੇ ਵਿੱਚੋਂ ਲੰਘ ਕੇ ਆਇਆ ਹੈਗਾ, ਜੇ ਉਹਦੇ ਵਿੱਚ ਤੁਸੀਂ ਨੋਟ ਕੀਤਾ ਹੋਊਗਾ ਵੀ ਜੇ ਇਹਦਾ ਮਤਲਬ ਉਹਨੂੰ ਇਸ, ਹੁਣ ਜਿੱਦਾਂ ਅੱਜ ਕੱਲ੍ਹ ਮੁੰਡੇ ਕੁੜੀਆਂ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ, ਜੇ ਕੋਈ ਮੁੰਡਾ ਕਿਸੇ ਕੁੜੀ ਦੇ ਨਾਲ ਗੱਲਬਾਤ ਕਰਦਾ ਹੈਗਾ, ਜੇ ਕੁੜੀ ਕਿਸੇ ਹੋਰ ਦੇ ਨਾਲ ਲੱਗ ਪੈਂਦੀ ਗੱਲ ਕਰਨ, ਜਾਂ ਮੁੰਡਾ ਛੱਡ ਕੇ ਕੁੜੀ ਨੂੰ ਕਿਸੇ ਹੋਰ ਦੇ ਨਾਲ ਗੱਪਾਂ ਮਾਰਨ ਲੱਗ ਪੈਂਦਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਕਹਿੰਦੇ ਚਾਹ ਪਰਾ ਮਰ, ਨਹੀਂ ਤਾਂ ਤੂੰ, ਨਹੀਂ ਤਾਂ ਤੇਰੇ ਵਰਗੇ ਹੋਰ ਬਥੇਰੇ ਸਹੀ। ਤੁਸੀਂ ਇੱਕ ਗੱਲ ਨੋਟ ਕੀਤੀ, ਮਤਲਬ ਮੁੰਡੇ ਨੂੰ ਇੱਕ ਤਾਂ ਇਹ ਗੱਲ ਜਿਹੜੀ ਹੈਗੀ ਆ ਅੱਜ ਦੇ ਯੁੱਗ ਦੇ ਵਿੱਚ ਝੋਰਾ ਉਹਨੂੰ ਕਿਹੜੀ ਗੱਲ ਦਾ ਲੱਗਦਾ, ਕੀ ਲੱਗਦਾ ਉਹਨੂੰ ਵੀ ਕੁੜੀ ਦੇ ਨਾਲ ਬਹੁਤ ਜ਼ਿਆਦਾ ਤੁਹਾਡੇ ਨਾਲ ਪਿਆਰ ਹੋ ਗਿਆ, ਇਹ ਝਲਕ ਪੈਂਦੀ ਆ, ਜਾਂ ਉਹਦੇ ਮਾਂ ਬਾਪ ਸਾਰੇ ਪਰਿਵਾਰ ਦੇ ਦੀਆਂ ਸਟੇਟਮੈਂਟਸ ਜਿਹੜੀਆਂ ਆ ਰਹੀਆਂ ਨੇ, ਜਾਂ ਇਹ ਝਲਕ ਪੈਂਦੀ ਆ ਵੀ ਬਾਹਰ ਦਾ ਜਿੱਦਾਂ ਬਾਹਰ ਕੁੜੀ ਰਹਿੰਦੀ ਆ ਵੀ ਉਹ ਝਲਕਦਾ ਜਿੱਦਾਂ ਅੰਦਰੋਂ, ਕਿਉਂਕਿ ਜੇ ਮੋਹ ਵਾਲੀ ਗੱਲ ਹੋਵੇ, ਪਿਆਰ ਵਾਲੀ ਗੱਲ ਹੋਵੇ, ਤਾਂ ਮਾਂ ਬਾਪ ਤਾਂ ਸਾਡੇ ਸਮਾਜ ਦੇ ਵਿੱਚ ਦਬਕਦੇ ਹੀ ਆ। ਆਪਾਂ ਪਿੱਛੇ ਆਪਣੇ ਵੱਲੇ ਝਾਤ ਮਾਰ ਕੇ ਵੇਖ ਲਈਏ, ਮਾਂ ਬਾਪ ਫੜ ਕੇ ਨਾ ਮੋਰਾਂ ਤੋਂ ਅਤੇ ਮੋਰ ਭੰਨ ਦਿੰਦੇ ਹੁੰਦੇ ਸੀਗੇ ਜੇ ਕੋਈ ਇੱਦਾਂ ਦੀ ਗੱਲ, ਉਹ ਸਮਝੋ ਕਾਕਾ ਕਿਹੜੇ ਕੰਮਾਂ 'ਚ ਪਿਆ ਤੂੰ, ਕਿਹੜੀ ਉਮਰ ਆ ਤੇਰੀ, ਅਤੇ ਤੂੰ ਕਰਨ ਕੀ ਡਿਆ ਆ। ਇੱਥੇ ਇਹ ਚੀਜ਼ ਨਹੀਂ ਹੈਗੀ, ਇੱਥੇ ਬਿਲਕੁਲ ਜਮਾਂ ਹੀ ਉਲਟ ਗੱਲ ਹੈਗੀ ਆ। ਹੁਣ ਜਿਹੜੀ ਗੱਲ ਮੈਂ ਖਾਸ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ, ਬਹੁਤ ਸਾਰੇ ਲੋਕਾਂ ਨੇ ਉਸ ਪਰਿਵਾਰ ਨੂੰ ਬੜੀਆਂ ਵੱਡੀਆਂ ਵੱਡੀਆਂ ਲਾਹਣਤਾਂ ਪਾਈਆਂ, ਕਿਉਂਕਿ ਲਾਹਣਤਾਂ ਦੇ ਟੋਕਰੇ ਵੱਡੇ ਵੱਡੇ ਸਾਡੇ ਸਾਰਿਆਂ ਦੇ ਕੋਲ ਹੈਗੇ ਹੀ, ਆਪਾਂ ਚੱਕ ਕੇ ਭਰ ਕੇ ਅਗਲੇ ਦੇ ਉੱਪਰ ਸੁੱਟ ਸੁੱਟ ਕੇ ਅਤੇ ਅਗਲੇ ਨੂੰ ਉਹਦੇ ਥੱਲੇ ਦੱਬਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ, ਸਾਡੇ ਪੰਜਾਬ ਦੀ ਧਰਤੀ ਦਾ ਵੈਸੇ ਪਹਿਲਾਂ ਹੀ ਬੜਾ ਨੁਕਸਾਨ ਹੋ ਗਿਆ, ਪੰਜਾਬੀਆਂ ਦਾ ਬੜਾ ਨੁਕਸਾਨ ਹੋ ਗਿਆ। ਹੁਣ ਕੁਛ ਨਾ ਕੁਛ ਤਾਂ ਆਪਾਂ ਵੇਖੀਏ ਵੀ ਕੁਛ ਪਲੱਸ ਪੁਆਇੰਟ ਹੈਗਾ, ਮੁੰਡਾ ਜੋ ਟਿਕਟੋਕ ਸਟਾਰ ਉਹਨੂੰ ਦੱਸ ਰਹੇ ਆ, ਫਿਰ ਵੀ ਸਭ ਸੂਰਤਾਂ ਚਲੋ ਉਹਨੇ ਕੇਸ ਨਹੀਂ ਕਤਲ ਕਰਵਾਈ, ਇੱਕ ਗੱਲ ਖਰੀ ਹੈਗੀ ਆ, ਉਹਦਾ ਬਾਪੂ ਚਾਹੇ ਉਹ ਆਪਣੀ ਮਾਂ ਘਰ ਦੀ ਨੂੰ ਕਹੀ ਜਾਂਦਾ ਦੀ ਮਾਂ ਨੂੰ ਵੀ ਤੇਰਾ ਸੂਟ ਬੂਟੀਆਂ ਵਾਲਾ, ਅਤੇ ਉਹ ਵੀ ਕਹਿ ਜਾਂਦੇ ਤੂੰ ਮੁੱਛਾਂ ਕਿੱਥੋਂ ਸੈੱਟ ਕਰਾਈਆਂ, ਪਰ ਉਹਨੇ ਮੁੱਛਾਂ ਸੈੱਟ ਸੁੱਟ ਕਿਤੋਂ ਨਹੀਂ ਕਰਾਈਆਂ, ਨਾ ਹੀ ਜੀ ਦੁਕਾਨ ਦੇ ਉੱਪਰ ਉਹ ਨਹੀਂ ਗਿਆ ਉਹਦਾ ਬਾਪੂ, ਇਹ ਮੈਨੂੰ ਲੱਗਦਾ ਕਿ ਇੱਕ ਖਰੀ ਗੱਲ ਵਾ। ਹੁਣ ਜਿਹੜੀ ਕੋਈ ਖਰੀ ਗੱਲ ਹੈਗੀ ਆ ਉਹਨੂੰ ਆਧਾਰ ਬਣਾ ਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਡੀਆਂ ਸਿੱਖ ਜਥੇਬੰਦੀਆਂ ਜਾਂ ਹੋਰ ਜਿਹੜੀਆਂ ਸਮਾਜ ਸੇਵੀ, ਖਾਸ ਕਰਕੇ ਪੰਜਾਬ ਦੀ ਧਰਤੀ 'ਤੇ ਆ ਅਤੇ ਸਿੱਖ ਸਾਡੇ ਜਿਹੜੇ ਸੁਹਿਰਦ ਸ਼ਖਸੀਅਤਾਂ ਹੈਗੀਆਂ ਨੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ ਇੱਕ ਵਾਰੀ, ਕਿਉਂਕਿ ਜੇ ਆਪਾਂ ਇੱਦਾਂ ਹੀ ਸਾਰਿਆਂ ਨੂੰ ਲਾਹਣਤਾਂ ਦੇ ਟੋਕਰੇ ਪਾ ਕੇ ਅਤੇ ਉਹਨਾਂ ਨੂੰ ਖੂੰਜੇ ਲਾ ਤਾ ਨਾ, ਦੱਬ ਦਿੱਤਾ ਵਿੱਚ ਹੀ, ਤਾਂ ਫਿਰ ਆਪਾਂ ਕਿਹਨੂੰ ਜਾ ਕੇ ਸਮਝਾਉਣਾ ਅਤੇ ਕਿਹਨਾਂ ਦੇ ਕੋਲ ਜਾ ਕੇ ਪ੍ਰਚਾਰ ਕਰਨਾ। ਹੁਣ ਜੇ ਤਾਂ ਹੁੰਦੇ ਮਾਂ ਬਾਪ ਥੋੜ੍ਹੀ ਜਿਹੀ ਅਲੱਗ ਜਿਹੀ ਕਿਸਮ ਦੇ ਨਜ਼ਰ ਆਉਂਦੇ, ਫਿਰ ਤਾਂ ਆਪਾਂ ਕਹਿ ਦਿੰਦੇ ਮਾਂ ਬਾਪ ਨੂੰ ਵੀ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਤਾਲੀਮ ਨਹੀਂ ਦਿੱਤੀ। ਹੁਣ ਤਾਂ ਇੱਥੇ ਮਾਂ ਬਾਪ ਨੂੰ ਵੀ ਤਾਲੀਮ ਨਹੀਂ ਲੱਗ ਰਹੀ ਜੋ ਝਲਕ ਪੈ ਰਹੀ ਆ, ਕਿਉਂਕਿ ਜਿੰਨੇ ਵੀ ਚੈਨਲ ਵਾਲੇ ਗੱਲ ਕਰਦੇ ਆ ਜਾ ਕੇ, ਇੱਕ ਵਾਰੀ ਤਾਂ ਕਿਸੇ ਦੇ ਮੂੰਹ ਉਹਨਾਂ ਦੋਹਾਂ 'ਚੋਂ ਨਿਕਲਿਆ ਹੁੰਦਾ ਨਾ ਭਈ ਕੀ ਕਰੀਏ ਜੀ ਸਾਡਾ ਮੁੰਡਾ ਹੀ ਐਵੇਂ ਉਹਦੇ ਮਗਰ ਲੱਗਾ ਪਿਆ, ਅਸੀਂ ਤੁਹਾਨੂੰ ਬਥੇਰਾ ਸਮਝਾਇਆ ਵੀ ਤੂੰ ਨਾ, ਜਿੱਦਾਂ ਉਹਨਾਂ ਨੂੰ ਤਾਂ ਖੁਦ ਨੂੰ ਝੋਰਾ ਲੱਗਾ ਹੋਇਆ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਮਾਂ ਬਾਪ ਨੇ ਬੱਚੇ ਨੂੰ ਤਾਲੀਮ ਕੀ ਦੇਣੀ ਹੈ, ਇੱਥੇ ਤਾਂ ਇਹ ਲੱਗ ਰਿਹਾ ਕਿ ਮਾਂ ਬਾਪ ਨੂੰ ਵੀ ਤਾਲੀਮ ਦੀ ਜ਼ਰੂਰਤ ਹੈਗੀ ਆ।
ਕਿਤੇ ਉਹਨਾਂ ਨੂੰ ਜਾ ਕੇ ਪਿਆਰ ਦੇ ਨਾਲ ਸਮਝਾਈਏ ਇੱਕ ਵਾਰੀ ਉਹਨਾਂ ਨੂੰ ਉਹਦੇ ਮਾਂ ਬਾਪ ਨੂੰ ਖਾਸ ਕਰਕੇ ਭਈ ਤੁਸੀਂ ਦੇਖੋ ਧਿਆਨ ਦੇ ਨਾਲ ਵੇਖੋ ਆਪਣੇ ਪਿੱਛੇ ਝਾਤ ਮਾਰ ਕੇ ਵੇਖੋ ਆਪਣੀ ਪਿਛਲੀ ਜ਼ਿੰਦਗੀ ਵੱਲ ਬੱਚੇ ਜਿਹੜੇ ਪਿਛਲਾ ਸਾਲ ਤੁਹਾਡਾ ਬੀਤ ਕੇ ਗਿਆ ਅੱਜ ਤੁਸੀਂ ਕਿਸ ਪੋਜੀਸ਼ਨ ਵਿੱਚ ਹੈਗੇ ਆ ਤੁਹਾਡੇ ਬਾਬਤ ਕੀ ਗੱਲਾਂ ਹੋ ਰਹੀਆਂ ਨੇ ਉਹ ਜਿਹੜੀ ਕੁੜੀ ਹੈਗੀ ਆ ਜਿਹੜੀ ਕਿੱਥੇ ਰਹਿੰਦੀ ਹੈਗੀ ਆ ਜਲੰਧਰ ਪਰਿਵਾਰ ਹੈਗਾ ਤੁਸੀਂ ਉਹਨੂੰ ਵੀ ਬਦਨਾਮ ਕਰ ਦਿੱਤਾ ਫੜ ਕੇ ਠੀਕ ਹੈ ਜੀ ਤੁਸੀਂ ਉਹਨਾਂ ਨੂੰ ਸਮਝਾਓ ਇੱਦਾਂ ਵਿੱਚ ਉਹਨਾਂ ਨੂੰ ਫਿਰ ਉਹਨਾਂ ਨੂੰ ਸਮਝਾਓ ਕਿ ਸਾਡਾ ਕਿੰਨਾ ਅਮੀਰ ਵਿਰਸਾ ਹੈਗਾ ਆ ਪੰਜਾਬ ਦੀ ਧਰਤੀ ਦੇ ਜੰਮ ਪਲ ਪੰਜਾਬ ਦੀ ਧਰਤੀ ਦੇ ਜੰਮ ਪਲ ਨੌਜਵਾਨ ਇੱਦਾਂ ਕਰਦੇ ਹੁੰਦੇ ਆ ਉਹਨੂੰ ਜਾ ਕੇ ਸਮਝਾਓ ਇੱਥੇ 7 ਤੋਂ 9 ਸਾਲ ਦੀ ਉਮਰ ਦੇ ਹਾਂਜੀ ਭਈ ਛੋਟੇ ਸਾਹਿਬਜ਼ਾਦੇ ਉਹ ਤਾਂ ਸਰਹੰਦ ਦੇ ਨਵਾਬ ਦੇ ਮੂਹਰੇ ਝੁੱਕਦੇ ਨਹੀਂ ਹੈਗੇ ਸਮੇਂ ਦੀ ਹਕੂਮਤ ਨੂੰ ਉਹਨੇ ਗੋਡੇ ਨਹੀਂ ਟੇਕਦੇ ਹੈਗੇ ਹੱਸ ਹੱਸ ਕੇ ਸ਼ਹਾਦਤਾਂ ਦੇ ਜਾਮ ਪੀ ਜਾਂਦੇ ਆ ਉਹ ਇਸ ਅਮੀਰ ਸੱਭਿਆਚਾਰ ਦੇ ਵਾਰਸ ਹੋ ਆਪਾਂ ਅਤੇ ਕਾਕਾ ਤੂੰ ਕਿਹੜੇ ਕੰਮ 'ਚ ਪੈ ਗਿਆ ਬਾਪੂ ਜੀ ਤੁਸੀਂ ਇਸ ਮੁੰਡੇ ਨੂੰ ਆਪਣੇ ਨੂੰ ਕਿਉਂ ਨਾ ਸਮਝਾਇਆ ਤੁਸੀਂ ਇਹਨਾਂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀਆਂ ਗੱਲਾਂ ਬਾਤਾਂ ਉਹਨਾਂ ਦਾ ਇਤਿਹਾਸ ਕਿਉਂ ਨਾ ਦੱਸਿਆ ਵੀ ਤੁਸੀਂ ਆਪ ਉਹਨਾਂ ਗਾਣਿਆਂ ਵਿੱਚ ਗ੍ਰਸਤ ਹੋ ਗਏ ਟਿਕਟੋਕ ਦੇ ਚੱਕਰਾਂ ਦੇ ਵਿੱਚ ਵੀ ਤੁਸੀਂ ਆਪ ਵੀ ਉਹਨਾਂ ਚੀਜ਼ਾਂ ਨੂੰ ਗ੍ਰਹਿਣ ਕਰਦੇ ਅਤੇ ਆਪਦੇ ਬੱਚੇ ਨੂੰ ਵੀ ਤੁਸੀਂ ਫਿਰ ਸਮਝਾਉਂਦੇ ਅਤੇ ਤੁਹਾਡਾ ਮੁੰਡਾ ਅੱਜ ਇਸ ਹਾਲਾਤ ਦੇ ਵਿੱਚ ਨਾ ਹੁੰਦਾ ਤੁਹਾਨੂੰ ਕੀ ਲੱਗਦਾ ਅੱਜ ਸੋਸ਼ਲ ਮੀਡੀਆ ਦੇ ਉੱਪਰ ਜੇ ਚੈਨਲਾਂ ਵਾਲੇ ਉਹਦੀ ਗੱਲਬਾਤ ਕਰਨ ਆ ਰਹੇ ਆ ਉਹਦੇ ਨਾਲ ਉਹਦੀ ਇੰਟਰਵਿਊ ਕਰਨ ਆ ਰਹੇ ਆ ਭਈ ਲੋਕ ਬੜਾ ਜ਼ਿਆਦਾ ਤੁਹਾਡੇ ਨਾਲ ਹਮਦਰਦੀ ਪ੍ਰਗਟਾ ਰਹੇ ਆ ਲੋਕ ਲਾਹਣ ਤਾਂ ਪਾ ਰਹੇ ਆ ਬਾਪੂ ਜੀ ਤੁਸੀਂ ਆਪਦੇ ਬੱਚੇ ਨੂੰ ਸਮਝਾਓ ਕਿੰਨਾ ਸ਼ਾਨਾ ਮੱਥਾ ਸਾਡਾ ਇਤਿਹਾਸ ਹੈ ਉਹਨਾਂ ਨੂੰ ਸਮਝਾਉਣ ਦੀ ਮੈਨੂੰ ਲੱਗਦਾ ਜ਼ਰੂਰਤ ਹੈ ਬਾਕੀ ਜੇ ਫਿਰ ਵੀ ਨਹੀਂ ਸਮਝਣਗੇ ਉਹ ਫਿਰ ਇੱਕ ਅਲੈਦਾ ਗੱਲ ਆ ਨਹੀਂ ਸਮਝਦੇ ਨਾ ਸਮਝਣ ਪਰ ਇੱਕ ਵਾਰ ਉਹਨਾਂ ਨੂੰ ਜਾ ਕੇ ਸਮਝਾ ਕੇ ਵੇਖ ਲਿਆ ਜਾਵੇ ਮੈਂ ਇਹ ਕਹਿਣਾ ਚਾਹੁੰਦਾ ਬਸ ਹੋ ਸਕਦਾ ਕਈਆਂ ਨੂੰ ਮੇਰੀ ਗੱਲ ਇਹ ਬਹੁਤੀ ਨਾ ਜਚੀ ਪਰ ਹੋ ਸਕਦਾ ਬਹੁਤਿਆਂ ਨੂੰ ਮੇਰੀ ਗੱਲ ਇਹ ਜਚੇ ਪਰ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਜੇ ਮੇਰਾ ਕਿਤੇ ਉੱਧਰ ਨੂੰ ਗੇੜਾ ਲੱਗੇ ਤਾਂ ਬਟਾਲੇ ਵੱਲ ਨੂੰ ਤਾਂ ਮੈਂ ਜਾ ਕੇ ਉਹਨਾਂ ਨੂੰ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਬਾਪੂ ਜੀ ਜਾਂ ਬੱਚਾ ਕਾਕਾ ਅਸੀਂ ਵੀ ਤੇਰੀਆਂ ਉਮਰਾਂ 'ਚੋਂ ਲੰਘ ਕੇ ਆਏ ਹਾਂ ਸਾਰੇ ਹੋ ਜਾਂਦਾ ਇੱਦਾਂ ਕਈ ਵਾਰ ਪਰ ਤੂੰ ਇੱਦਾਂ ਦੇ ਚੱਕਰਾਂ 'ਚ ਇੰਨਾ ਜ਼ਿਆਦਾ ਗਲਤਾਨ ਤੂੰ ਸਲਫਾਸ ਕਮਲਿਆ ਖਾਣ ਡਿਆ ਹੱਦ ਹੋ ਗਈ ਇੱਕ ਪਾਸੇ ਤੂੰ ਕਹਿਣ ਡਿਆ ਕਮਲਿਆ ਵੀ ਉਹ ਕਿਸੇ ਹੋਰ ਨਾਲ ਗੱਪਾਂ ਮਾਰਨ ਲੱਗ ਪਈ ਇਹਦਾ ਤੇਰੇ ਹਿਸਾਬ ਨਾਲ ਹੀ ਲਾ ਲਾ ਕਾਕਾ ਹੁਣ ਉਹ ਕਿਸੇ ਹੋਰ ਨਾਲ ਗੱਪਾਂ ਮਾਰਨ ਲੱਗ ਪਈ ਤੇਰੇ ਹਿਸਾਬ ਨਾਲ ਹੀ ਗੱਲ ਕਰ ਲੈਂਦੇ ਚੱਲ ਇਹਦਾ ਮਤਲਬ ਕੀ ਬਣਿਆ ਭਲਾ ਵੀ ਤੂੰ ਆਪਦੀ ਜਗ੍ਹਾ ਸਹੀ ਆ ਅਤੇ ਗਲਤ ਕੌਣ ਆ ਤੇਰੇ ਹਿਸਾਬ ਨਾਲ ਹੀ ਲਾ ਲਾ ਚੱਲ ਤੇਰੀ ਉਮਰ ਦੇ ਹਿਸਾਬ ਨਾਲ ਗੱਲ ਕਰ ਲੈਂਦੇ ਹਾਂ ਇਸ ਹਿਸਾਬ ਨਾਲ ਫਿਰ ਗਲਤ ਉਹ ਆ ਗਲਤੀ ਉਹਦੀ ਆ ਨਾ ਅਤੇ ਜੇ ਗਲਤੀ ਉਹਦੀ ਆ ਫਿਰ ਸਲਫਾਸ ਤੂੰ ਖਾਣ ਡਿਆ ਫਿਰ ਤੂੰ ਕਾਹਨੂੰ ਸਲਫਾਸ ਖਾਣ ਡਿਆ ਜਿਗਰਾ ਰੱਖ ਹਿੰਮਤ ਰੱਖ ਸੋ ਇਹ ਸਾਰੀਆਂ ਗੱਲਾਂ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ ਵੈਸੇ ਤਾਂ ਜ਼ਰੂਰਤ ਹੈਗੀ ਆ ਸਾਨੂੰ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਨੌਜਵਾਨ ਮੈਂ ਜਿੱਦਾਂ ਪਹਿਲਾਂ ਕਹਿ ਕੇ ਹਟਿਆ ਇੱਕ ਗੱਲ ਤੁਸੀਂ ਨੋਟ ਕੀਤੀ ਅੱਜ ਸਾਡੇ ਜੋ ਹਾਲਾਤ ਹੈਗੇ ਨਾ ਬੱਚਿਆਂ ਦੇ ਸਿਰਾਂ ਦੇ ਉੱਪਰ ਪੱਗਾਂ ਲੱਥਦੀਆਂ ਜਾ ਰਹੀਆਂ ਨੇ ਜਿਹੜੇ ਆਪਣੇ ਆਪ ਨੂੰ ਸਟਾਰ ਸਮਝਦੇ ਨੇ ਜਾਂ ਸਟਾਰ ਬਣ ਜਾਂਦੇ ਨੇ ਉਹਨਾਂ ਦੇ ਚਿਹਰੇ ਦੇ ਉੱਪਰ ਉਸ ਤਰ੍ਹਾਂ ਫਿਰਦਾ ਪਰ ਇਹ ਨੌਜਵਾਨ ਨੇ ਆਪਣਾ ਜਿਹੜਾ ਹੈਗਾ ਸਰੂਪ ਉਹਨੂੰ ਸਾਂਭ ਕੇ ਰੱਖਿਆ ਇਹਦੇ ਬਾਪੂ ਜੀ ਤੁਸੀਂ ਵੇਖ ਰਹੇ ਹੋ ਪੱਗ ਸਿਰ ਦੇ ਉੱਪਰ ਬੰਨ੍ਹਦੇ ਨੇ ਸਭ ਸੂਰਤ ਹੈਗੇ ਨੇ ਸੋ ਜਿੰਨੀ ਕੁ ਚੀਜ਼ ਸਾਂਭੀ ਹੋਈ ਆ ਉਹਨੂੰ ਹੋਰ ਜ਼ਿਆਦਾ ਉਹਨਾਂ ਨੂੰ ਜਾ ਕੇ ਵਿਸ਼ਵਾਸ ਵਿੱਚ ਲੈ ਕੇ ਸਮਝਾਇਆ ਜਾਵੇ ਤਾਂ ਹੋ ਸਕਦਾ ਇਹ ਇਕੱਲੀ ਇੱਕ ਪਰਿਵਾਰ ਦੀ ਗੱਲ ਨਹੀਂ ਹੈਗੀ ਕਿਉਂਕਿ ਜੇ ਆਪਾਂ ਇੱਕ ਨੂੰ ਰੱਦ ਕਰ ਦਾਂਗੇ ਇੱਥੇ ਆਵਾਈ ਉੱਤੇ ਪਿਆ ਘਰ ਘਰ ਦੀਆਂ ਕਹਾਣੀਆਂ ਹੈਗੀਆਂ ਨੇ ਇੱਦਾਂ ਦੀਆਂ ਸੋ ਆਪਾਂ ਸਾਰਿਆਂ ਦੀ ਸਾਡੀ ਤਾਂ ਵੈਸੇ ਹੀ ਗਿਣਤੀ ਬਹੁਤ ਘੱਟ ਰਹੀ ਆ ਸੋ ਆਪਾਂ ਜੇ ਲਾਹਣਤਾ ਪਾ ਕੇ ਸਾਰਿਆਂ ਨੂੰ ਸ਼ਰਮਿੰਦਾ ਕਰ ਦਿਆਂਗੇ ਇੱਦਾਂ ਤਾਂ ਉਹ ਸ਼ਰਮਿੰਦੇ ਹੋ ਕੇ ਉਹ ਆਪਣੇ ਵਿਰਸੇ ਤੋਂ ਆਪਣੇ ਸੱਭਿਆਚਾਰ ਤੋਂ ਹੋਰ ਕੋਹਾਂ ਦੂਰ ਚਲੇ ਜਾਣਗੇ ਹੁਣ ਕਈ ਸੱਜਣ ਕਹਿਣਗੇ ਕਿ ਸੱਜਣ ਮੱਤਾਂ ਦੇਣ ਵਾਸਤੇ ਆ ਗਿਆ ਵੱਡਾ ਮੱਤਾਂ ਦੇਣ ਵਾਲਾ ਮੈਂ ਮੱਤਾਂ ਦੇਣ ਦੀ ਗੱਲ ਨਹੀਂ ਕਰਦਾ ਅਸੀਂ ਤਾਂ ਆਪ ਬਹੁਤ ਜ਼ਿਆਦਾ ਦੀਦੀਆਂ ਅਤੇ ਅਣਦੀਦੀਆਂ ਬਿਮਾਰੀਆਂ ਦੇ ਸ਼ਿਕਾਰ ਹੈਗੇ ਹਾਂ ਘਾਟਾਂ ਦੇ ਸ਼ਿਕਾਰ ਹੈਗੇ ਹਾਂ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਜੀ ਸਾਡੀਆਂ ਘਾਟਾਂ ਜਿਹੜੀਆਂ ਨੇ ਉਹ ਵੀ ਕਿਰਪਾ ਕਰਕੇ ਤੁਸੀਂ ਦੂਰ ਕਰ ਦਿਓ ਔਰ ਜਿਹੜੇ ਹੋਰ ਸੱਜੇ ਖੱਬੇ ਹੈਗੇ ਆ ਪਰਿਵਾਰ ਸਾਡੇ ਸਾਡਾ ਪੰਜਾਬ ਸਾਡੀ ਸਿੱਖੀ ਜਾਂ ਸਾਡਾ ਸਿੱਖ ਪਰਿਵਾਰ ਸਾਡਾ ਖਾਲਸਾ ਪੰਥ ਜਿੱਥੇ ਜਿੱਥੇ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਤੁਸੀਂ ਰਹਿਮਤ ਕਰੋ ਉਹ ਕਮੀਆਂ ਪੇਸ਼ੀਆਂ ਸਾਡੇ ਵਿੱਚੋਂ ਦੂਰ ਹੋ ਜਾਣ ਅਕਾਲ ਪੁਰਖ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ ਸੋ ਇਦਾਂ ਦੇ ਬਹੁਤ ਹੀ ਜ਼ਿਆਦਾ ਪਰਿਵਾਰ ਹੈਗੇ ਆ ਇਹ ਇੱਕ ਘਟਨਾ ਜਿਹੜੀ ਘਟੀ ਹੈਗੀ ਆ ਸਾਨੂੰ ਬਹੁਤ ਕੁਛ ਦੱਸ ਕੇ ਜਾਂਦੀ ਆ ਸਾਨੂੰ ਇਹ ਇੱਕ ਛੋਟੀ ਜਿਹੀ ਘਟਨਾ ਬਹੁਤ ਕੁਛ ਸਮਝਾ ਕੇ ਜਾ ਰਹੀ ਆ ਮੈਨੂੰ ਐਂ ਲੱਗਦਾ ਕਿ ਇਹ ਜਿਹੜੀ ਘਟਨਾ ਹੈਗੀ ਆ ਸਾਨੂੰ ਆ ਸਾਡੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਵੀ ਕਰਾ ਕੇ ਜਾ ਰਹੀ ਹੈਗੀ ਆ ਭਈ ਅਸੀਂ ਜ਼ਿੰਮੇਵਾਰ ਬਣੀਏ ਅਸੀਂ ਆਪਣੇ ਪਰਿਵਾਰਾਂ ਨੂੰ ਸਾਂਭੀਏ ਅਸੀਂ ਆਪਣੇ ਪਰਿਵਾਰਾਂ ਨੂੰ ਮੁੱਢ ਤੋਂ ਜਦੋਂ ਬੱਚਾ ਛੋਟਾ ਜਿਹਾ ਹੁੰਦਾ ਹੈਗਾ ਉਦੋਂ ਤੋਂ ਹੀ ਉਹਨੂੰ ਤਾਲੀਮ ਦੇਣ ਦੀ ਕੋਸ਼ਿਸ਼ ਕਰੀਏ ਛੋਟਾ ਜਿਹਾ ਬੱਚਾ ਹੁੰਦਾ ਨਾ ਜਦੋਂ ਤੁਸੀਂ ਵੇਖਿਆ ਹੋਊਗਾ ਮੈਂ ਵੇਖਦਾ ਮੇਰੀ ਛੋਟੀ ਜਿਹੀ ਬੱਚੀ ਆ ਇੱਕ ਸਾਲ ਅਤੇ ਕੁਛ ਮਹੀਨੇ ਦੀ ਹੋਈ ਆ ਹਲੇ ਮਾਫ਼ ਕਰਨਾ ਇੱਕ ਸਾਲ ਅਤੇ ਕੁਛ ਦਿਨਾਂ ਦੀ ਮੈਂ ਸ਼ੁਰੂ ਤੋਂ ਵੇਖ ਰਿਹਾ ਜਦੋਂ ਬੱਚੇ ਦੇ ਨਾ ਗਲ ਦੇ ਵਿੱਚ ਕੋਈ ਕੱਪੜਾ ਪਾਉਣ ਲੱਗਦੇ ਆ ਬੱਚਾ ਪਾਉਂਦਾ ਨਹੀਂ ਹੈਗਾ ਐਂ ਕਰਦਾ ਮਤਲਬ ਉਹਨੂੰ ਤੜਫਈਆ ਜਿਹਾ ਲੱਗਦਾ ਵੀ ਮੈਂ ਨਹੀਂ ਪਾਉਣਾ ਬੱਚਾ ਇੱਦਾਂ ਕਰਦਾ ਹੈ ਨਾ ਹੁਣ ਕਿਉਂਕਿ ਨਿਆਣਾ ਆ ਨਿਆਣੇ ਨੂੰ ਨਹੀਂ ਪਤਾ ਹੈਗਾ ਬੱਚੇ ਦੇ ਹੱਥ ਵਿੱਚ ਕੜਾ ਪਾਉਣ ਲੱਗਦੇ ਆ ਕੜਾ ਲਾਉਣ ਲੱਗਦੇ ਆ ਬੱਚਾ ਨਹੀਂ ਪਵਾਉਂਦਾ ਕੜਾ ਬੱਚਾ ਨਹੀਂ ਉਹਨੂੰ ਕਰਨ ਦਿੰਦਾ
ਹੁਣ ਛੋਟਾ ਜਿਹਾ ਬੱਚਾ ਹੈਗਾ, ਤੁਸੀਂ ਉਹਦੇ ਸਿਰ ਦੇ ਉੱਪਰ ਜੇ ਦਸਤਾਰ ਬੰਨਣ ਦੀ ਕੋਸ਼ਿਸ਼ ਕਰਦੇ ਆ, ਉਹਦਾ ਸਿਰ ਵਾਹੁਣ ਦੀ ਕੋਸ਼ਿਸ਼ ਕਰਦੇ ਆ, ਉਹ ਨਹੀਂ ਕਰਨ ਦਿੰਦਾ। ਅਸੀਂ ਕੀ ਕਰਦੇ ਹਾਂ, ਕਈ ਵਾਰ ਸਾਡੇ ਮੈਂ ਪਰਿਵਾਰਾਂ ਵਿੱਚ ਜਾਣਾ, ਕਈਆਂ 'ਚ ਤੁਸੀਂ ਆਪਣੇ ਬੱਚੇ ਦੇ ਕੇਸ ਕਤਲ ਕਰਵਾਤੇ। ਉਹ ਕੀ ਕਰੀਏ ਜੀ, ਇਹ ਨਾ ਵਾਲ ਹੀ ਨਹੀਂ ਬਵਾਉਂਦਾ ਸੀਗਾ, ਹੱਦ ਹੋ ਗਈ। ਬੱਚਾ ਤਾਂ ਨਹਾਉਂਦਾ ਵੀ ਨਹੀਂ ਹੈਗਾ, ਫਿਰ ਬੱਚੇ ਦੇ ਸਾਰੇ ਸਰੀਰ ਨੂੰ ਹੁਣ ਛਿਲ ਕੇ ਰੱਖ ਦਈਏ ਵੀ ਬੱਚਾ ਤਾਂ ਨਹਾਉਂਦਾ ਹੀ ਨਹੀਂ ਹੈਗਾ। ਨਹਾਉਂਦਾ ਨਹੀਂ ਹੈਗਾ, ਰੋਂਦਾ ਬੱਚਾ, ਫਿਰ ਵੀ ਨਹਾਉਂਦੇ ਹੀ ਆ ਨਾ ਬੱਚੇ ਨੂੰ। ਬੱਚਾ ਪੋਟੀ ਕਰਦਾ, ਬੱਚਾ ਸੁਸੂ ਕਰਦਾ, ਸਾਰਾ ਕੁਝ ਸਾਫ਼ ਕਰਦੇ ਹੀ ਆ, ਬੱਚਾ ਤਾਂ ਪਿੰਡ ਦੇ ਪਾਣੀ ਨਹੀਂ ਪੈਣ ਦਿੰਦਾ, ਫਿਰ ਵੀ ਧੱਕੇ ਨਾਲ ਪਾਇਆ ਹੀ ਹੈ ਨਾ। ਹੌਲੀ ਹੌਲੀ ਬੱਚੇ ਨੂੰ ਸਮਝ ਲੱਗਣ ਲੱਗ ਪੈਂਦੀ ਆ ਵੀ ਇਹ ਧੱਕੇ ਨਾਲ ਜਿਹੜਾ ਮੇਰੇ ਉੱਤੇ ਪਾਣੀ ਪਾਇਆ ਗਿਆ ਮੇਰੇ ਪਿੰਡੇ 'ਤੇ, ਮੇਰੇ ਲਈ ਬੜਾ ਜ਼ਰੂਰੀ ਸੀਗਾ। ਇਹ ਜਿਹੜੇ ਧੱਕੇ ਨਾਲ ਮੇਰੇ ਕੱਪੜੇ ਪਾਏ ਗਏ ਮੇਰੇ ਲਈ ਬੜੇ ਜ਼ਰੂਰੀ ਸੀਗੇ, ਧੱਕੇ ਨਾਲ ਜਿਹੜਾ ਮੈਨੂੰ ਦੁੱਧ ਪਿਆ ਗਿਆ, ਰੋਟੀ, ਸਾਰਾ ਕੁਛ। ਇੱਦਾਂ ਹੀ ਬੱਚੇ ਨੂੰ ਹੁਣ ਛੋਟੇ ਜਿਹੇ ਨੂੰ ਗੁਰੂ ਘਰ ਲੈ ਕੇ ਜਾਂਦੇ ਹਾਂ ਜੀ, ਟਿਕਦਾ ਨਹੀਂ ਬੱਚਾ ਸਾਡਾ ਉੱਥੇ, ਟਿਕ ਜਾਂਦਾ ਬੱਚਾ, ਕੋਈ ਐਡੀ ਗੱਲ ਨਹੀਂ ਹੈਗੀ। ਹੌਲੀ ਹੌਲੀ ਜਦੋਂ DJ ਵੱਜਦਾ ਜਿੱਥੇ ਉੱਥੇ ਲੈ ਕੇ ਜਾਂਦੇ, ਉੱਥੇ ਟਿਕਦਾ ਪਹਿਲਾਂ ਬੱਚਾ, ਟਿਕਦਾ ਉੱਥੇ ਵੀ ਨਹੀਂ ਹੈਗਾ ਜਿੱਥੇ ਗਾਣੇ ਲੱਗੇ ਹੁੰਦੇ ਆ ਨਾ, ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹਾਂ, DJ ਲੱਗਾ ਹੁੰਦਾ ਪੈਲਸਾਂ ਦੇ ਵਿੱਚ, ਉੱਥੇ ਕਿਹੜਾ ਬੱਚਾ ਟਿਕਦਾ, ਨਾ ਟਿਕਣ ਦਿੰਦਾ। ਲੈ ਕੇ ਜਾਂਦੇ ਹੀ ਆ ਨਾ, ਕਿਉਂਕਿ ਆਪਣਾ ਚਿੱਤ ਘੜਦਾ ਉੱਥੇ ਜਾਣ ਨੂੰ, ਤਾਂ ਲੈ ਕੇ ਜਾਂਦੇ ਹਾਂ। ਗੁਰੂ ਘਰ ਦਾ ਬਹਾਨਾ ਆ, ਬੱਚਾ ਟਿਕਦਾ ਨਹੀਂ ਤਾਂ ਨਹੀਂ ਲੈ ਕੇ ਜਾਂਦੇ। ਬੱਚੇ ਦੇ ਸਿਰ 'ਤੇ ਦਸਤਾਰ ਬੰਨਿਆ ਕਰੋ ਛੋਟੇ ਜਿਹੇ ਦੇ ਉੱਤੇ, ਦਸਤਾਰ ਨਹੀਂ ਬਣਾਉਂਦਾ ਜੀ ਇਹ ਜਦੋਂ ਬੰਨਣ ਲੱਗੋ ਨਾ, ਇਹ ਤਾਂ ਇਹ ਮਾਰਦਾ ਸਿਰ। ਜਦੋਂ ਕੱਪੜੇ ਪਾਉਂਦੇ ਉਦੋਂ ਵੀ ਤਾਂ ਸਿਰ ਮਾਰਦਾ ਸੀ, ਕੱਪੜੇ ਪਾਉਣੋਂ ਹਟ ਗਿਆ ਭਲਾ, ਕੱਪੜੇ ਤਾਂ ਫਿਰ ਵੀ ਪਾਈ ਜਾਂਦੇ ਆ। ਦਸਤਾਰ ਬਾਰੇ ਕੀ ਹੁੰਦਾ ਹੈਗਾ, ਕੇਸਾਂ ਦੀ ਬਾਰੇ ਕੀ ਹੁੰਦਾ ਹੈਗਾ, ਅਸਲ ਦੇ ਵਿੱਚ ਸਾਡੇ ਆਪਣੇ ਅੰਦਰ ਮਜ਼ਬੂਤ ਨਹੀਂ ਹੈਗੇ। ਸਾਨੂੰ ਆਪ ਨੂੰ ਨਹੀਂ ਲੱਗਦਾ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਬੰਨ੍ਹ ਕੇ ਰੱਖਣਾ ਹੈਗਾ। ਸੋ ਅਸੀਂ ਆਪਣੇ ਆਪ ਨੂੰ ਪਰਪੱਕ ਕਰੀਏ, ਸਾਡੇ ਬੱਚੇ ਸਿੱਖੀ ਦੇ ਨਾਲ ਜੁੜੇ ਰਹਿਣਗੇ, ਫਿਰ ਸਾਡੇ ਬੱਚੇ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਨਹੀਂ ਪੈਣਗੇ। ਲੈਲਾ ਮਜਨੂੰ ਨਹੀਂ ਬਣਨਗੇ ਸਾਡੇ ਬੱਚੇ, ਫਿਰ ਸਾਡੇ ਬੱਚੇ ਫਿਰ ਹੀਰ ਰਾਂਝਾ ਉਹ ਨਹੀਂ ਬਣਨਗੇ। ਸੋਹਣੀ ਮਹਿਵਾਲ ਕੱਚੇ ਘੜੇ 'ਤੇ ਫਿਰ ਨਹੀਂ ਤਰਨਗੇ, ਉਹਨਾਂ ਨੂੰ ਕੱਚੀ ਗੜੀ ਦੇ ਬਾਰੇ ਦੱਸਣ ਦੀ ਜ਼ਰੂਰਤ ਹੈਗੀ ਆ। ਸਾਡੇ ਬੱਚਿਆਂ ਨੂੰ ਕੱਚੀ ਗੜੀ ਦਾ ਇਤਿਹਾਸ ਦੱਸਿਆ ਹੋਵੇ ਜੇ, ਵੀ ਕਿੱਦਾਂ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਸਾਹਿਬਜ਼ਾਦੇ ਜਿਹੜੇ ਸੀਗੇ ਉਹ 15 ਅਤੇ 17 ਜਾਂ 16 ਅਤੇ 18 ਸਾਲ ਵੀ ਇਤਿਹਾਸ ਦੱਸਦਾ ਹੈਗਾ ਵੀ ਇਸ ਸਮੇਂ ਦੀ ਹਕੂਮਤ ਦੇ ਨਾਲ ਉਹ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਂ ਪੀ ਜਾਂਦੇ ਨੇ, ਕੱਚੀ ਗੜੀ ਦਾ ਇਤਿਹਾਸ ਬੱਚਿਆਂ ਨੂੰ ਦੱਸਿਆ ਹੁੰਦਾ, ਤਾਂ ਬੱਚੇ ਆਪ ਹੀ ਸੋਹਣੀ ਮਹਿਵਾਲ ਦਾ ਘੜਾ ਜਿਹੜਾ ਹੈਗਾ ਸੀ ਉਹਨੂੰ ਨਾ ਤੱਕਦੇ। ਬੱਚਿਆਂ ਨੂੰ ਜੇ ਕਿਤੇ ਉਹ ਸਾਰਾ ਕੁਝ ਦੱਸਿਆ ਹੁੰਦਾ, ਗੱਤਕੇ ਦੇ ਜੌਹਰ ਦੱਸੇ ਹੁੰਦੇ ਵੀ ਗੱਤਕਾ ਕਿੱਦਾਂ ਸਿੱਖੀ ਦਾ ਅਤੇ ਗੱਤਕਾ ਕਿੱਦਾਂ ਖੇਡੀ ਦਾ ਹੈਗਾ, ਆਪਣਾ ਅਮੀਰ ਵਿਰਸਾ, ਆਪਣਾ ਅਮੀਰ ਸੱਭਿਆਚਾਰ, ਤਾਂ ਬੱਚਿਆਂ ਨੇ ਜੁੜੇ ਰਹਿਣਾ ਸੀਗਾ, ਬੱਚਿਆਂ ਨੇ ਇਹਨਾਂ ਚੀਜ਼ਾਂ ਦੇ ਨਾਲ ਬੱਝੇ ਰਹਿਣਾ ਸੀਗਾ। ਸੋ ਆਪਾਂ ਇਹ ਜਿਹੜੀ ਘਟਨਾ ਹੈਗੀ ਆ, ਆ ਮੁੰਡੇ ਦੇ ਵੱਲੋਂ ਕੁੜੀ ਦੇ ਚੱਕਰ ਵਿੱਚ ਸਲਫਾਸ ਖਾਣ ਵਾਲੀ, ਮੈਨੂੰ ਇਹ ਲੱਗਦਾ ਕਿ ਸਾਨੂੰ ਹੋਰ ਜ਼ਿਆਦਾ ਜ਼ਿੰਮੇਵਾਰ ਬਣਾ ਕੇ ਗਈ ਆ। ਸਾਨੂੰ ਲਾਹਣਤਾ ਉਹਨੂੰ ਪਾਉਣ ਦੀ ਬਜਾਏ ਇੱਦਾਂ ਦੇ ਹੋਰ ਬੜੇ ਪਰਿਵਾਰ ਹੈਗੇ ਆ, ਸਾਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਉਂਦੀਆਂ ਨੇ ਇੱਦਾਂ ਦੀਆਂ ਘਟਨਾਵਾਂ, ਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੇ। ਜਿੰਨੇ ਵੀ ਅਦਾਰੇ ਹੈਗੇ ਨੇ, ਨਿਊਜ਼ ਚੈਨਲ ਹੈਗੇ ਨੇ, ਸਮੇਤ ਮੇਰੇ ਜਿਹੜਾ ਸਾਡੇ ਵਾਲਾ ਆਪਣਾ ਸਾਂਝਾ ਪੰਜਾਬ ਜਿਹੜਾ ਹੈਗਾ, ਅਸੀਂ ਆਪਣੇ ਇਹਨਾਂ ਅਦਾਰਿਆਂ ਤੋਂ ਹੋਰ ਜਿਹੜੀਆਂ ਨੇ ਸਾਡੇ ਸਮਾਜ ਨੂੰ ਵਿੱਚ ਗੰਦਗੀ ਫੈਲਾਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਚੀਜ਼ਾਂ ਦਿਖਾਉਣ ਦੀ ਬਜਾਏ ਚੰਗਾ ਕੁਛ ਦਿਖਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਬੱਚੇ, ਸਾਡਾ ਅਮੀਰ ਸੱਭਿਆਚਾਰ ਬਚਿਆ ਰਹਿ ਸਕੇ। ਇਹ ਛੋਟੀ ਜਿਹੀ ਘਟਨਾ ਸਾਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਾ ਕੇ ਗਈ ਆ। ਬਾਕੀ ਜਿਹੜੀ ਲਾਹਣਤਾਂ ਦੀ ਗੱਲ ਹੈਗੀ ਆ, ਮੇਰੀ ਬੇਨਤੀ ਆ, ਬੰਦਾ ਭੁੱਲਣਹਾਰ ਵਾ। ਗੁਰੂ ਸਾਹਿਬ ਜੀ ਕਹਿ ਕੇ ਗਏ ਨੇ ਭਈ ਅਭੁੱਲ ਗੁਰੂ ਕਰਤਾਰ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਸਾਰਾ ਜੱਗ ਭੁੱਲਣਹਾਰਾ, ਅਸੀਂ ਸਾਰੇ ਭੁੱਲਣਹਾਰਾ ਹਾਂ। ਅਜਹੂੰ ਸੁਣਾਓ ਸਮੁੰਦਰ ਮੈਂ ਕਿਆ ਜਾਣੂ ਕਿਆ ਹੋਏ, ਮੈਂ ਕੀ ਲਾਹਣਤਾਂ ਪਾਵਾਂ, ਮੈਂ ਤਾਂ ਆਪ ਹਾਲੇ ਸਾਡੀ ਤਾਂ ਨਾਓ ਜਿਹੜੀ ਬੇੜੀ ਆ ਹਾਲੇ ਸਮੁੰਦਰ 'ਚ, ਅਸੀਂ ਆਪਣਾ ਜ਼ਿੰਦਗੀ ਬਸਰ ਕਰ ਰਹੇ ਹਾਂ, ਹਾਲੇ ਪਤਾ ਨਹੀਂ ਕਿਹੜੀ ਗਲਤੀ ਕਿਹੜੇ ਵੇਲੇ ਹੋ ਜਾਣੀ ਆ। ਉਹ ਜਿਹੜੀਆਂ ਲਾਹਣਤਾਂ ਦਾ ਟੋਕਰਾ ਸੀ ਅੱਜ ਉਹਨੂੰ ਪਾ ਰਹੇ ਹਾਂ, ਕਿਸੇ ਹੋਰ ਨੂੰ ਪਾ ਰਹੇ ਹਾਂ, ਇੱਦਾਂ ਦਾ ਲਾਹਣਤਾਂ ਟੋਕਰਾ ਸਾਡੇ ਆਸੇ ਪਾਸੇ ਹੋਰ ਲੋਕ ਬੜੇ ਚੁੱਕੀ ਖੜ੍ਹੇ ਨੇ, ਉਹਨਾਂ ਨੇ ਸਾਡੇ ਉੱਤੇ ਵੀ ਚੱਕ ਕੇ ਪਾਉਣਾ ਹੈਗਾ। ਪਰਮਾਤਮਾ ਤੋਂ ਡਰ ਕੇ ਰਹੀਏ ਔਰ ਆਪਣੇ ਜ਼ਿੰਮੇਵਾਰੀਆਂ ਦਾ ਅਹਿਸਾਸ ਕਰੀਏ। ਇਹ ਜਿਹੜਾ ਪੰਕਜ ਮੋਹ ਪੱਗ ਨਹੀਂ ਚੱਲ ਆਏ, ਹਮ ਦੇਖਾ ਤਹ ਡੂਬੇ ਲੇ। ਗੁਰੂ ਪਾਤਸ਼ਾਹ ਜੀ ਕਹਿ ਕੇ ਗਏ ਨੇ ਪੰਕਜ ਮੋਹ, ਪੰਕਜ ਦਾ ਭਾਵ ਚਿੱਕੜ, ਮੋਹ ਦਾ ਚਿੱਕੜ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਮੋਹ ਦੇ ਚਿੱਕੜ ਦੇ ਵਿੱਚ ਫਸੇ ਪਏ ਹਾਂ ਆਪਾਂ ਮਨੁੱਖ ਸਾਰੇ, ਹਮ ਦੇਖਾ ਤਹ ਡੂਬੀ ਅਲੇ। ਪੰਕਜ ਮੋਹ ਪੱਗ ਨਹੀਂ ਚੱਲੇ, ਇਹ ਚਿੱਕੜ ਦੇ ਵਿੱਚ ਪੈਰ ਚੱਲਦੇ ਨਹੀਂ ਹੈਗੇ। ਹੁਣ ਇਹ ਜਿਹੜਾ ਬੱਚਾ ਹੈਗਾ ਨੌਜਵਾਨ, ਤੁਸੀਂ ਦੇਖੋ ਇਹਦੇ ਪੈਰ ਚੱਲਦੇ ਨਹੀਂ ਹੈਗੇ, ਉਹਦੇ 'ਚ ਫਸ ਗਿਆ, ਉਹਦੇ ਵਿੱਚ ਗ੍ਰਸਤ ਹੋ ਗਿਆ। ਉਹਦੇ ਪੈਰ ਜੇ ਚੱਲਦੇ ਹੁੰਦੇ ਤਾਂ ਮਿੰਟੋ ਪਹਿਲਾਂ ਉਹ 'ਚੋਂ ਬਾਹਰ ਨਿਕਲਿਆ ਆਉਂਦਾ, ਪਰ ਨਹੀਂ ਨਿਕਲ ਪਾ ਰਿਹਾ। ਸੋ ਇੱਦਾਂ ਦੀਆਂ ਚੀਜ਼ਾਂ ਨੇ, ਹਮ ਦੇਖਾ ਤਹ ਡੂਬੀਏ। ਗੁਰੂ ਪਾਤਸ਼ਾਹ ਜੀ ਕਹਿੰਦੇ ਸਾਰਾ ਸੰਸਾਰ ਇਸ ਚਿੱਕੜ ਦੇ ਵਿੱਚ ਡੁੱਬਦਾ ਜਾ ਰਿਹਾ ਹੈਗਾ, ਪਰ ਗੁਰੂ ਕਿਰਪਾ ਕਰ ਦੇਵੇ, ਗੁਰੂ ਮਿਹਰ ਕਰ ਦੇਵੇ, ਤਾਂ ਇਸ ਚਿੱਕੜ ਦੇ ਵਿੱਚੋਂ ਨਿਕਲਿਆ ਜਾ ਸਕਦਾ। ਆਓ ਆਪਾਂ ਸਾਰੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰੀਏ। ਇੱਦਾਂ ਦੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਸਾਂਭਣ ਦੇ ਵਾਸਤੇ ਆਪਾਂ ਕੋਈ ਨਾ ਕੋਈ ਜਿੰਨਾ ਕੁ ਹੋ ਸਕੇ ਯਤਨ ਕਰੀਏ, ਜ਼ਰੂਰ ਕਰੀਏ, ਸਾਨੂੰ ਕਾਮਯਾਬੀ ਜ਼ਰੂਰ ਮਿਲੂਗੀ।
बहुत बहुत धन्यवाद। जिन्नी भी गल्लां बातां कीतियां ने, हो सकदा किसी नूं इह लगदा होवे कि सज्जण बड़ा अपने आप नूं सियाणा समझदा, जां किसी नूं कुछ भी लगदा होवे, किसी नूं जे इह लगदा होवे भी आह गल चंगी नहीं कीती जां आह गल माड़ी लगी आ, किसी नूं गल कोई ना जची होवे, तां मैं बड़े ही निम्रता सहित हर एक दे कोलों खिमा मंगदा। आस करदे आ कि आपां जरूर अपनियां जिम्मेवारियां दा अहसास करन दी कोशिश करांगे। धन्यवाद सारिआं दा। वाहिगुरू जी का खालसा, वाहिगुरू जी की फतेह।